Paul, Paul Charlie, special show every Monday, half 6 to 7, immigration da, Sardar Iqbal Deep de naal. मैं हमेशा कहता ना मैं बहुत टाइम जाया नहीं करना, लेकिन मैं अज थोड़ा जहा गिला करदा साढ़े ना स्टूडियो बेशुमार गर्मी है बिकॉज अज बाहर बड़ा जबरदस्त लगता समर वापस आ गई है. वी डोंट नो ए सी सारे पास साउंड प्रूफ स्टूडियो होंगे. ए इज एक्सट्रीमली एक्सट्रीमली वॉर्म. सॉरी मैं बिल्कुल कैजुअल आया, माफ़ी चाहवागा, पर चलो साडा मकसद हैगा शो दे नाल. सत श्री अकाल जी. सत श्री अकाल भाजी, की हाल चाल? भाजी ने तो सूट शर्ट पा के आए थे तो मैं ज्यादा खराब फील हो रहा है. चलो कोई नहीं, जिद्दां तुसीं कहा साडा मकसद हैगा भी इनफॉर्मेशन देना. बिल्कुल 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 बिल्कुल. फिर भी होंदा कि बंदा कहंदा जी साडे घर आया एदां ही आ गया ते कोई गल नहीं. अज गर्मी है, अज एक्सेप्शन हैगी है. अज नहीं, अज गर्मी बहुत है. जो गर्मी है हीट वेव पूरी है, बाहर बहुत गर्मी है. मैं भी एसी लाया हुआ सी, गट्टी च आराम ना आया. पर तुसीं इमेजिन करो एदे स्टूडियो च साडे हुण एसी नहीं हैगी, किन्ना किन्ना मुश्किल है. एनीवे असीं अपना प्रोग्राम जारी रखदे हां. नंबर स्क्रीन उपर हैगा थले, प्लीज़ कॉल करो. जो शो शुरू होंगे वो कॉल करे करो. बेशक तुम गल करनी कि नहीं करनी, पर कॉल होनी करनी शुरू करो. अच्छा लगेगा, पता लगता कि तुम इंटरस्ट नाल प्रोग्राम देखते हो. टेलीफोन नंबर मैं रिपीट कर दा 01215511001. कॉल करो, गल करनी है वकील साहब ना, जो तुम्हें मैसेज छड़ना है प्लीज़ हूँ ही कॉल करना शुरू करो. चलो असी अपने शो को अगे लैके जाने. अकबाल जी जी, बड़े बड़े चेंजेस आ रही ने हूँ. आई डोंट नो वे टू स्टार्ट. काफ़ी सवाल जवाब है. पहला मैं दसो जी स्टेटमेंट ऑफ चेंज टू द इमीग्रेशन रूल्स HC 707 न्यू पॉइंट बेस्ड की है? हाँ जी, हाँ जी, जिदा आप पहले भी आप असी शोवान क्या है भी फर्स्ट ऑफ जी जनवरी हैगी ट्रांजिशन ब्रैगजिट पीरियड खत्म हो रहा है, तो उन्होंने नवे पॉइंट सिस्टम जो है शुरू किया है उन्होंने. तो वोदियाँ हूँ जिदा असी लास्ट दो थोड़े आई थिंक 4 वीकां पहले शो किया दस्या भी हौली हौली वो क्लैरिफिकेशन आदियाँ पुन आई जा रही है भी उस नवी नवी चीज़ा वे आ रही है. ये उन्होंने हूँ जिदा स्टेटमेंट ऑफ चेंज जिदा इमीग्रेशन रूल्स चेंजेस लैके आदि है भी जी कि 5th October 2020 तो शुरू होनी है एप्लीकेबल लागू होनी है जी चेंजेस. तो मेनली जोड़ा है अपने जो स्टूडेंट आ रहे हैं ओवरसीज़ तो इंडिया तो आ रहे हैं, पाकिस्तान तो आ रहे, कोई भी नॉन EU कंट्री तो कोई भी आउटसाइड UK जो भी स्टूडेंट आ रहा बेसिकली उन्होंने उन्होंने सिंपलीफाई तो क्लैरीफाई किया है भी मोर लैस उस स्टूडेंट की कैटेगरी उन्होंने कॉन्सनट्रेट किया इस इमीग्रेशन चेंजिज़ के. बाकी होर कि इन्ना उन्होंने इन्ना नहीं कुछ है, पर इस वे जो स्टूडेंट्स आ रहे हैं उन्होंने वास्ते काफ़ी गुड न्यूज़ भी है. तो कई थोड़ी फ्लैक्सीबिलिटीज़ भी है हूँ जो उन्होंने कीतियाँ है जे कि 5 अक्टूबर तो शुरू हो जाना है इस सिस्टम, पर जोड़े वीज़े जोड़े है 1st of January तो जो जिन्होंने लगने है उन्होंने नवे रूल्स के अंदर उन्होंने अपना वीज़ा लगने है. चलो पहले पहले वन बाय वन आप डिस्कस करते हैं स्पेशली स्टूडेंट वीज़े का फाइनैशियल अरेजमेंट की है कुछ डिफरेंट होते हुए ना? हाँ जी, फाइनैशियल अरेजमेंट तो मतलब यह है भी जे तुम जिदा आते पे है स्टूडेंट वीज़ा के उत्ते तो तुहानूं शो करने पैंदे हैगे भी तुसी फंड किन्ने तुसी शो करने. हाँ जी, तुसी कैश किन्ने शो करने हैगे. पहले उन्होंने क्राइटीरिया उन्हों का सीगा भी तुसी जो कोई लिविंग एक्सपेंस जिन्होंने असं कहने हैगे आ भी जो तुसी उन्होंने शो करना पैंदा हैगा भी तुहाडे को मिनीमम 1 साल का खर्चा तुहाडे को हैगा आ, तुहाडे को फीस पे करने नूं हैगी आ, जां तुहाडे को लिविंग इत्थे आ जाना हैगा, जो तुसी तुहाडे को बैंक बैलेंस हैगा भी तुसी उन्हों जिते यूज़ कर सको. वो जिहड़ा सीगा पहले जिसा वो पहले वो कहते भी तुहाडा कैश होना चाहिए तुहाडे अकाउंट के, जिदा कैश मनी वो बिलीव करते हैं. हाँ जी, हाँ जी, जिदा तुसी लिक्विड तुहाडी बैंक स्टेटमेंट जिहड़ी होगी उहदे विच जे तुसी तुहाडा आउटस्टैंडिंग बैलेंस जिहड़ा हैगा उहनूं देखते सीगे. हाँ जी, ठीक है, तुहाडा कोई इदां दी वो मेन चीज़ उहनूं देखते सीगे, पर वो हुण जिहड़ा हैगा वा उन्होंने वो चीज़ विदड्रॉ कर ली हैगी आ. ठीक है, तो वो उन्होंने काफ़ी उन्होंने जिदा हूँ उन्होंने ये कहता है भी तुम होर भी जो फंड जोड़े है भी जो तुम उन्होंने दिखा सको एज लोंग एज भी वो एक्सैसिबल होनी इमीजिएटली. अच्छा, अगर चंगी तरह एक्सप्लेन करिए. हाँ जी, थोड़े कहने का मतलब मैं थोड़ा कोशिश करना अपने लफ्ज लभन की, कोई बॉन्ड भी छिपया है बेशक बॉन्ड है लेकिन इमीजिएटली कैश कर सको? हाँ जी, बॉन्ड उन्होंने एक्सेप्ट बॉन्ड नहीं उन्होंने इनक्लूड किया है विच उहदे नहीं, पर मेरे कहने कोई इदां दा होवे जिथे इहदा तुसीं एग्जांपल लै सकदे जे जिदा इंडिया दे विच असीं फिक्स डिपॉज़िट हुंदी है जां रिकरिंग डिपॉज़िट हुंदे आ जिहड़े कि तुसीं उह जिहड़ी चीज़ां जिहड़ियां हैगियां जे तुसीं ओ जे तुसीं उहनूं इमीजिएट जिहड़े जिहड़े फिक्स डिपॉजिट जिहड़ी हैगी आ इवन दो तुहाडी टेन्योर जिहड़ी हैगी हले पूरी नहीं हुई
ਤੇ ਤੁਸੀਂ ਉਹਨੂੰ ਕੈਸ਼ ਕਰ ਸਕਦੇ ਕਿਸੇ ਵੇਲੇ ਵੀ ਆਬਵੀਅਸਲੀ ਤੁਸੀਂ ਇੰਟਰਸਟ ਲੂਜ਼ ਕਰਦੇ ਹੈਗੇ ਹੋ ਜੇ ਕੈਸ਼ ਤੁਸੀਂ 5 ਸਾਲ ਲਈ ਰੱਖਿਆ ਜਾਂ 10 ਸਾਲ ਲਈ ਰੱਖਿਆ ਹਾਂ ਮੈਂ ਸਮਝ ਗਿਆ ਹਾਂਜੀ ਇਹ ਚੀਜ਼ ਹੈਗੀ ਪਹਿਲਾਂ ਉਹ ਜਿੱਦਾਂ ਇੱਕ ਇਦਾਂ ਦੇ ਇਹ ਤੇ ਇੱਕ ਛੋਟਾ ਜਿਹਾ ਐਗਜ਼ਾਮਪਲ ਲੈਂਦੇ ਪਏ ਹੋਰ ਵੀ ਕਈ ਜਿੱਦਾਂ ਰਿਕਰਿੰਗ ਡਿਪੋਜ਼ਿਟਸ ਹੋ ਸਕਦੇ ਜੇ ਤੁਹਾਡੇ ਕੋਈ ਮੰਥਲੀ ਇਨਕਮ ਸਕੀਮ ਦੇ ਵਿੱਚ ਇੰਡੀਆ ਦੇ ਵਿੱਚ ਤੁਹਾਡੇ ਪੈਸੇ ਹੋ ਸਕਦੇ ਹੈਗੇ ਆ ਵੀ ਜਿਹੜੇ ਕਿ ਉਹ ਈਜ਼ੀਲੀ ਐਕਸੈਸਿਬਲ ਇਮੀਡੀਏਟਲੀ ਤੁਸੀਂ ਉਹਨੂੰ ਕੈਸ਼ ਕਰ ਸਕੋ ਉਸ ਚੀਜ਼ ਨੂੰ ਵੀ ਉਹਨਾਂ ਨੇ ਕਹਿ ਦਿੱਤਾ ਹੈਗਾ ਵੀ ਉਹ ਕਿ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੈਗੇ ਹੋ ਬਾਕੀ ਤੁਸੀਂ ਆਪ ਦੱਸ ਸਕਦੇ ਹੋ ਕਿ ਤੁਹਾਡਾ ਪੈਸਾ ਕਿਸ ਫਾਰਮ 'ਚ ਪਿਆ ਉਹ ਤੁਸੀਂ ਵਕੀਲ ਨਾਲ ਡਿਸਕਸ ਕਰ ਸਕਦੇ ਹੋ ਨਾ ਹਾਂਜੀ ਹਾਂਜੀ ਬਿਲਕੁਲ ਇਹ ਤੁਸੀਂ ਇਹ ਚੀਜ਼ਾਂ ਦੀ ਕਾਫੀ ਉਹਨਾਂ ਨੇ ਫਲੈਕਸੀਬਿਲਟੀ ਕੀਤੀ ਹੈਗੀ ਹੈ ਪਰ ਜਿੱਦਾਂ ਪਹਿਲੇ ਸੀਗਾ ਵੀ ਤੁਸੀਂ ਕੈਸ਼ ਅਵੇਲੇਬਲ ਹੋਣਾ ਚਾਹੀਦਾ ਹੁਣ ਉਹਨਾਂ ਨੇ ਕਹਿਤਾ ਵੀ ਇਮੀਡੀਏਟਲੀ ਕੈਸ਼ ਹੋ ਸਕਦਾ ਹੋਵੇ ਤੇ ਉਹ ਉਸ ਚੀਜ਼ ਨੂੰ ਐਕਸੈਪਟ ਕਰਨਗੇ ਲਿਵਿੰਗ ਐਕਸਪੈਂਸਿਸ ਜੇ ਤੁਸੀਂ ਸ਼ੋਅ ਕਰਨੇ ਹੈਗੇ ਆ ਅਗਲੀ ਚੇਂਜ ਜਿਹੜੀ ਉਹਦੇ ਵਿੱਚ ਹੈਗੀ ਆ ਵੀ ਜਿਹੜੇ ਵੀ ਤੁਸੀਂ ਫਾਈਨੈਂਸ਼ੀਅਲ ਆਰਗੇਨਾਈਜੇਸ਼ਨ ਦੀ ਤੁਸੀਂ ਜੇ ਤੁਹਾਡੀ ਜਿੱਥੇ ਵੀ ਫੰਡਿੰਗ ਤੁਹਾਡੀ ਪਈ ਹੈਗੀ ਆ ਉਹ ਇਲੈਕਟ੍ਰੋਨਿਕ ਉਹ ਕਹਿੰਦੇ ਹੈਗੇ ਵੀ ਤੁਸੀਂ ਜੇ ਤੁਹਾਡੇ ਕੋਲ ਉੱਥੇ ਇਲੈਕਟ੍ਰੋਨਿਕ ਫਾਰਮ ਦੇ ਰਿਕਾਰਡ ਕੀਪਿੰਗ ਵੀ ਜੇ ਉਹਨਾਂ ਦੀ ਹੈਗੀ ਆ ਤਾਂ ਉਹ ਵੀ ਐਕਸੈਪਟ ਕਰੋਗੇ ਉਹ ਵੀ ਉਹਨਾਂ ਨੇ ਕਿਹਾ ਹੈਗਾ ਵੀ ਇਲੈਕਟ੍ਰੋਨਿਕ ਰਿਕਾਰਡ ਕੀਪਿੰਗ ਦਾ ਉਹਨਾਂ ਨੇ ਇੱਕ ਟਰਮ ਯੂਜ਼ ਕੀਤੀ ਹੈਗੀ ਆ ਸੋ ਬੇਸਿਕਲੀ ਇਟ ਡਸਨਟ ਹੈਵ ਟੂ ਬੀ ਹਾਰਡ ਕੈਸ਼ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਪੇਮੈਂਟ ਹੋਵੇ ਤਾਂ ਕਿ ਇਮੀਡੀਏਟਲੀ ਤੁਸੀਂ ਉਹਨੂੰ ਕੈਸ਼ ਕਨਵਰਟ ਕਰ ਸਕੋ ਹਾਂਜੀ ਕੈਸ਼ ਤੁਸੀਂ ਜੇ ਤੁਸੀਂ ਕਨਵਰਟ ਕਰ ਸਕਦੇ ਹੈਗੇ ਤੇ ਫਿਰ ਤੁਸੀਂ ਉਹਨੂੰ ਉਹਦੇ ਉੱਤੇ ਤੁਸੀਂ ਉਹ ਯੂਜ਼ ਕਰ ਸਕਦੇ ਹੈਗੇ ਤੁਸੀਂ ਉਸ ਅਕਾਊਂਟ ਨੂੰ ਜਿਹੜਾ ਕਿ ਇਮੀਡੀਏਟਲੀ ਤੁਸੀਂ ਕੈਸ਼ ਕਰ ਸਕਦੇ ਹੈਗੇ ਆਪਣੀ ਲਿਵਿੰਗ ਐਕਸਪੈਂਸ ਦੇ ਜਿਹੜੇ ਪੁਆਇੰਟਸ ਹੈਗੇ ਉਹਨੂੰ ਆਬਟੇਨ ਕਰਨ ਨੂੰ ਜ਼ਰੂਰ ਮੰਥਲੀ ਜਦੋਂ ਲੋਡ ਪਵੇ ਉਦੋਂ ਹਾਂਜੀ ਕਿਉਂਕਿ ਤੁਹਾਨੂੰ ਜਦੋਂ ਤੁਸੀਂ ਸ਼ੋਅ ਕਰਦੇ ਹੈਗੇ ਉੱਥੇ ਅਪਲਾਈ ਕਰਦੇ ਹੈਗੇ ਤੁਹਾਨੂੰ ਲਿਵਿੰਗ ਐਕਸਪੈਂਸਿਸ ਜਿਹਨੂੰ ਅਸੀਂ ਫੰਡਿੰਗ ਕਹਿੰਦੇ ਹੈਗੇ ਜਿਹਨੂੰ ਸ਼ੋਅ ਮਨੀ ਜਿਹਨੂੰ ਅਸੀਂ ਆਪਣੀ ਜਿੱਦਾਂ ਆਪਣੀ ਸਿੰਪਲ ਟਰਮ ਦੇ ਵਿੱਚ ਇੰਡੀਆ ਦੇ ਵਿੱਚ ਸ਼ੋਅ ਮਨੀ ਕਹਿੰਦੇ ਹੈਗੇ ਆ ਉਹ ਤਾਂ ਤੁਸੀਂ ਉਹਨਾਂ ਨੇ ਕਾਫੀ ਉਹਦੇ ਵਿੱਚ ਫਲੈਕਸੀਬਿਲਟੀਜ਼ ਲੈ ਕੇ ਆਉਂਦੀਆਂ ਹੈਗੀਆਂ ਉਹਦੇ ਵਿੱਚ ਵੀ ਤੁਸੀਂ ਜਿਹੜੀ ਸ਼ੋਅ ਮਨੀ ਹੈਗੀ ਆ ਇਹ ਨਹੀਂ ਹੈਗਾ ਵੀ ਤੁਹਾਡੇ ਕੋਲ ਕੈਸ਼ ਜੇ ਕੈਸ਼ ਤਾਂ ਤੁਸੀਂ ਕਰ ਹੀ ਸਕਦੇ ਪਰ ਉਹਨਾਂ ਨੇ ਇਹ ਵੀ ਕਹਿਤਾ ਵੀ ਜੇ ਕੋਈ ਵੀ ਚੀਜ਼ ਤੁਹਾਡੀ ਇਮੀਡੀਏਟਲੀ ਕੈਸ਼ ਹੋ ਸਕਦੀ ਹੈਗੀ ਆ ਉਹਦੇ ਵਿੱਚ ਉਹ ਐਕਸੈਪਟ ਕਰਨਗੇ ਪਰ ਉਹਦੇ ਵਿੱਚ ਉਹਨਾਂ ਨੇ ਇਹ ਕਿਹਾ ਵੀ ਜਿਹੜੇ ਸ਼ੇਅਰਸ ਜਿਹੜੇ ਹੈਗੇ ਆ ਉਹ ਇਨਕਲੂਡ ਨਹੀਂ ਕੀਤੇ ਉਹਨਾਂ ਨੇ ਕਿਹਾ ਵੀ ਬੌਂਡਸ ਜਿਹੜੇ ਹੈਗੇ ਉਹ ਨਹੀਂ ਹੈਗੇ ਤੇ ਜੇ ਤੁਹਾਡੇ ਕੋਲ ਕ੍ਰੈਡਿਟ ਕਾਰਡ ਜੇ ਹੈਗਾ ਉਹ ਨਹੀਂ ਕਹਿੰਦੇ ਤਿੰਨ ਚੀਜ਼ਾਂ ਜਿਹੜੀਆਂ ਹੈਗੀਆਂ ਵਾ ਤੁਸੀਂ ਇਹ ਨਹੀਂ ਕੰਮ ਕਰੋਗੇ ਬਾਕੀ ਇਸ ਤੋਂ ਇਲਾਵਾ ਜੇ ਤੁਹਾਡੇ ਕਿਸੇ ਵੀ ਸੋਰਸ ਦੇ ਵਿੱਚ ਤੁਹਾਡੀ ਫੰਡਿੰਗ ਪਈ ਹੈਗੀ ਆ ਜਿਹੜੀ ਕਿ ਈਜ਼ੀਲੀ ਕੈਸ਼ੇਬਲ ਹੋਵੇ ਇਮੀਡੀਏਟਲੀ ਤੁਸੀਂ ਉਹਦੇ ਤੁਸੀਂ ਉਹਨੂੰ ਐਜ਼ ਅ ਉਹ ਤੁਸੀਂ ਉਹਨੂੰ ਯੂਜ਼ ਕਰ ਸਕਦੇ ਹੋ ਸਿੰਪਲੀਫਾਈਡ ਨਾਮਰੀ ਫਿਕਸਡ ਡਿਪੋਜ਼ਿਟ ਹੁੰਦਾ ਉੱਥੇ ਆਮ ਲੋਕਾਂ ਦੇ ਰੱਖੇ ਹੁੰਦੇ ਹਾਂਜੀ ਹਾਂਜੀ ਫਿਕਸਡ ਡਿਪੋਜ਼ਿਟ ਹੋ ਗਿਆ ਜਿੱਦਾਂ ਰਿਕਰਿੰਗ ਡਿਪੋਜ਼ਿਟ ਹੋ ਗਿਆ ਜੇ ਕੋਈ ਕੋਈ ਤੁਹਾਡੇ ਪੋਸਟ ਆਫਿਸ ਦੇ ਵਿੱਚ ਕੋਈ ਤੁਹਾਡੇ ਪੈਸੇ ਪਏ ਹੋ ਸਕਦੇ ਤੁਹਾਡੀ ਕੋਈ ਇੰਸ਼ੋਰੈਂਸ ਕੰਪਨੀ ਇੰਸ਼ੋਰੈਂਸ ਦੀ ਤੁਹਾਡੀ ਕੋਈ ਪਾਲਿਸੀ ਹੋ ਸਕਦੀ ਆ ਇਹ ਇੱਕ ਛੋਟੇ ਛੋਟੇ ਮੈਂ ਐਗਜ਼ਾਮਪਲ ਦੇ ਰਿਹਾ ਹੈਗਾ ਪਰ ਇਹਦੇ ਹਲੇ ਗਾਈਡੈਂਸ ਇਹਦੇ ਵਿੱਚ ਆਊਗੀ ਜਿਹਦੇ ਵਿੱਚ ਹੋਰ ਡਿਟੇਲ ਦੇ ਵਿੱਚ ਉਹ ਦੱਸਣਗੇ ਫਿਲਹਾਲ ਤੇ ਹਲੇ ਉਹਨਾਂ ਨੇ ਰੂਲਸ ਦੀ ਚੇਂਜਸ ਦੀ ਉਹਨਾਂ ਨੇ ਜਿੱਦਾਂ ਅਨਾਊਂਸਮੈਂਟ ਕੀਤੀ ਹੈਗੀ ਆ ਪਰ ਜਦੋਂ ਗਾਈਡੈਂਸ ਆਊਗੀ ਅਸੀਂ ਇਹਦੇ ਵਿੱਚ ਦੁਬਾਰਾ ਅਸੀਂ ਸ਼ੋਅ ਕਰਕੇ ਬਾਕੀ ਨਾ ਮੈਂ ਦੱਸਦਾ ਜਾਵਾਂ ਅਸੀਂ ਜਦੋਂ ਪ੍ਰੋਗਰਾਮ ਡਿਸਕਸ ਕਰੀ ਦਾ ਟਾਈਮ ਦੀ ਪ੍ਰੋਬਲਮ ਹੁੰਦੀ ਹੈ ਅਸੀਂ ਬਹੁਤ ਥੋੜ੍ਹਾ ਡਿਸਕਸ ਕਰਦੇ ਹਾਂ ਡਿਟੇਲ ਨਹੀਂ ਹੁੰਦਾ ਪਿਆ ਬਾਕੀ ਤੁਹਾਡਾ ਪੈਸਾ ਕਿਸ ਫਾਰਮ 'ਚ ਪਿਆ ਮੈਂ ਜਿੱਦਾਂ ਹੁਣ ਕਿਹਾ ਕਿ ਅਡਰੈਸ ਪਲੀਜ਼ ਕਾਲ ਕਰੋ ਤੁਸੀਂ ਵਕੀਲ ਸਾਹਿਬ ਨਾਲ ਚੈੱਕ ਕਰ ਸਕਦੇ ਹੋ ਕਿ ਹਾਂ ਉਹ ਫਾਰਮ ਦਾ ਜਿਹੜਾ ਪੈਸਾ ਪਿਆ ਕੈਸ਼ ਹੋ ਸਕਦਾ ਜਿੱਦਾਂ ਉਹਨਾਂ ਰਿਸਟ੍ਰਿਕਸ਼ਨ ਦੱਸੀ ਹੈ ਬੌਂਡ ਦੀ ਹੋਈ ਸ਼ੇਅਰ ਦੀ ਹੋਈ ਜਾਂ ਕ੍ਰੈਡਿਟ ਕਾਰਡ ਉੱਥੇ ਪੱਕਾ ਨਾ ਹੈਗੀ ਉਹ ਤੁਸੀਂ ਨਹੀਂ ਕਰ ਸਕਦੇ ਬਾਕੀ ਹੋਰ ਬੜੀ ਜਗ੍ਹਾ 'ਤੇ ਲੋਕਾਂ ਨੇ ਰੱਖਿਆ ਹੁੰਦਾ ਤੁਸੀਂ ਕਾਲ ਕਰਕੇ ਪਤਾ ਕਰ ਸਕਦੇ ਹੋ ਅਕਵਾਲਦੀਪ ਜੀ ਹੁਣ ਜਿਹੜਾ ਇੱਕ ਹੋਰ ਹੈਗਾ ਜਿਹੜਾ ਇਹਨਾਂ ਦਾ ਪਹਿਲਾਂ 3 ਮਹੀਨੇ ਦਾ ਸੀਗਾ ਨਾ ਕੁਛ ਅਪਲਾਈ ਕਰਨ ਦਾ ਸਿਸਟਮ ਇਹਨਾਂ ਦਾ ਹੁਣ 6 ਮਹੀਨੇ ਕੀ ਹੋਇਆ ਉਹਦਾ ਹਾਂਜੀ ਉਹ ਇੱਦਾਂ ਹੈਗਾ ਵੀ ਜਿੱਦਾਂ ਤੁਸੀਂ ਆਪਣਾ ਜਦੋਂ ਉਹਦੇ ਵਿੱਚ ਜਾਂਦੇ ਸੀਗੇ ਤੁਸੀਂ ਜੇ ਤੁਹਾਡੀ ਜਿਹੜੀ ਜਦੋਂ ਤੁਸੀਂ ਅਪਲਾਈ ਕਰਨਾ ਹੈਗਾ ਤੁਹਾਡੀ ਜਿਹੜੀ ਕੋਰਸ ਸਟਾਰਟ ਡੇਟ ਜਿਹੜੀ ਹੈਗੀ ਹੈ ਜਦੋਂ ਸਟੂਡੈਂਟ ਵੀਜ਼ਾ ਵਾਸਤੇ ਉਹ ਵਿਦ ਇਨ 3 ਮੰਥਸ ਹੋਣੀ ਚਾਹੀਦੀ ਹੈਗੀ ਵਿਦ ਇਨ 3 ਮੰਥਸ ਐਪਲੀਕੇਸ਼ਨ ਪਰ ਉਹਦੇ ਵਿੱਚ ਕਾਫੀ ਗੁੱਡ ਚੇਂਜਸ ਹੈਗੀਆਂ ਉਹਨਾਂ ਨੇ ਇਹ ਚੇਂਜ ਕਰਕੇ ਉਹਨਾਂ ਨੇ ਕਹਿਤਾ ਹੈਗਾ ਵੀ ਈਵਨ ਦਾਓ ਜੇ ਤੁਸੀਂ ਵਿਦ ਇਨ 6 ਮੰਥਸ ਵੀ ਤੁਸੀਂ ਉਹਨਾਂ ਨੇ ਐਕਸੈਪਟ ਕਰਨਾ ਸ਼ੁਰੂ ਕਰ ਦਿੱਤਾ ਹੈਗਾ ਵੀ ਜੇ ਤੁਸੀਂ ਤੁਹਾਡੀ ਕੋਰਸ ਦੀ ਸਟਾਰਟ ਡੇਟ ਜੇ ਹੁਣ ਫੋਰ ਐਗਜ਼ਾਮਪਲ ਤੁਹਾਡੀ ਕੋਰਸ ਦੀ ਸਟਾਰਟ ਡੇਟ ਜਿਹੜੀ ਜਨਵਰੀ 2021 ਦੇ ਵਿੱਚ ਆ ਅਤੇ ਉਹ ਫਿਰ ਤੁਹਾਨੂੰ ਜੇ ਤੁਸੀਂ ਪਹਿਲੇ ਤੁਸੀਂ 3 ਮਹੀਨੇ ਪਹਿਲੇ ਅਪਲਾਈ ਕਰ ਸਕਦੇ ਸੀਗੇ ਪਰ ਉਹਨਾਂ ਨੇ ਹੁਣ 3 ਮਹੀਨੇ ਤੋਂ ਬਾਅਦ ਉਹਨਾਂ ਨੇ ਚੇਂਜ ਕਰਕੇ ਉਹਨਾਂ ਨੂੰ 6 ਮਹੀਨੇ ਕਰ ਦਿੱਤਾ ਹੈਗਾ ਵੀ ਤੁਸੀਂ 6 ਮਹੀਨੇ ਪਹਿਲੇ ਵੀ ਤੁਸੀਂ ਅਪਲਾਈ ਕਰ ਸਕਦੇ ਹੈਗੇ ਹੋ ਆਪਣੀ ਕੋਰਸ ਦੀ ਸਟਾਰਟ ਡੇਟ ਤੋਂ ਜਿੱਦਾਂ ਅਸੀਂ ਗੱਲਾਂ ਕਰਦੇ ਹਾਂ ਫਾਈਨੈਂਸ਼ੀਅਲ ਅਰੇਂਜਮੈਂਟ ਵਗੈਰਾ ਅਤੇ ਹੋਰ ਕੈਸ਼ ਜਿਹੜਾ ਤੁਸੀਂ ਹਾਰਡ ਕੈਸ਼ ਦੀ ਗੱਲ ਕਰਦੇ ਹੋ ਹੁਣ ਅਪਲਾਈ ਕਰਨ ਦਾ 3 ਮਹੀਨਿਆਂ ਤੋਂ 6 ਮਹੀਨੇ ਇਹ ਬੜਾ ਇੱਕ ਤਰ੍ਹਾਂ ਦਾ ਕੀ ਰਾਈਟ ਵਰਡ ਕੀ ਹੈਗਾ ਕਿ ਬੜੀ ਕੋਸ਼ਿਸ਼ ਕਰਦੇ ਆ ਮਦਦ ਕਰਨ ਦੇ ਦੇ ਲੀਨੀਅੰਟ ਔਨ ਲੋਟ ਆਫ ਥਿੰਗਸ ਨਾ ਇਹਨੂੰ ਤੁਸੀਂ ਕਹਿ ਸਕਦੇ ਹੈਗੇ ਵੀ ਜਿੱਦਾਂ ਹੁਣ 1 ਜਨਵਰੀ ਤੋਂ ਜਿੱਦਾਂ 31 ਦਸੰਬਰ ਤੋਂ ਬ੍ਰੈਗਜ਼ਿਟ ਜਦੋਂ ਹੋ ਜਾਣਾ ਹੈਗਾ ਤੇ ਉਹਦੇ ਵਿੱਚ ਉਹਨਾਂ ਨੂੰ ਰੂਲਸ ਤਾਂ ਕੱਢਣੇ ਹੀ ਪੈਣੇ ਹੈਗੇ ਵੀ ਜਿਹਦੇ ਵਿੱਚ ਕਿਉਂਕਿ ਪਹਿਲੇ ਤਾਂ ਕਹਿੰਦੇ ਸੀਗੇ ਕਿ ਜਿਹੜੇ ਯੂਰਪੀਅਨ ਨੈਸ਼ਨਲਸ ਜਿਹੜੇ ਸੀਗੇ ਉਹ ਤਾਂ ਵਿਦਆਊਟ ਵੀਜ਼ਾ ਆ ਜਾਂਦੇ ਸੀਗੇ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਸੀਗੀ ਪਰ ਕਿਉਂਕਿ ਇਹ ਯੂਨੀਫਾਰਮ ਹੋ ਗਿਆ ਸਿਸਟਮ ਸਾਰਾ ਯੂਨੀਫਾਰਮ
ਉਹਦੇ ਰੂਲਸ ਜਿਹੜੇ ਬਣਨੇ ਹੈਗੇ ਆ ਸਲੋਲੀ ਸਲੋਲੀ ਉਹ ਚੇਂਜਸ ਇੰਟਰੋਡਿਊਸ ਕਰੀ ਜਾਂਦੇ ਪਏ ਹੈਗੇ ਆ ਵੀ ਜੇ ਕਿੱਦਾਂ ਕਿੱਦਾਂ ਹੋਣੀਆਂ ਹੈ। ਚਲੋ ਹੋਰ ਸਵਾਲ ਹੈਗਾ, ਪਹਿਲਾਂ ਤੁਸੀਂ ਸਵਾਲ ਕਰ ਦਿਓ, ਇੱਕ ਕਾਲ ਲੈ ਲਈ ਅਸੀਂ। ਹੈਲੋ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਨਾਮ ਕੀ ਭਾਈ ਭਾਈ ਸਾਹਿਬ? ਸਾਡੇ ਵਕੀਲ ਦਾ ਨਾਮ ਹੈ ਇਕਬਾਲਦੀਪ ਸਿੰਘ ਜੀ। ਇਕਬਾਲਦੀਪ ਸਿੰਘ ਇੱਥੇ ਜੀ। ਅੱਛਾ ਜੀ, ਸੋਰੀ, ਮੈਨੂੰ ਮੈਂ ਪਹਿਲੀ ਵਾਰ ਫੋਨ ਕੀਤਾ ਜਿੱਦਾਂ। ਕੋਈ ਗੱਲ ਨਹੀਂ ਜੀ। ਭਾਜੀ ਤੁਹਾਡਾ ਨਾਮ ਕੀ, ਕਿੱਥੋਂ ਬੋਲਦੇ ਹੋ? ਮੈਂ ਬਾਰਵੀਂ ਆਪਣੇ ਵਰਲਡਮੈਂਟ ਤੋਂ ਬੋਲਦੀ, ਮੇਰਾ ਨਾਮ ਇੰਦਰ ਕੌਰ ਆ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੀ? ਮੈਂ ਇਹ ਪੁੱਛਣਾ ਚਾਹੁੰਦੀ ਹਾਂ ਵਕੀਲ ਸਾਹਿਬ ਤੋਂ ਵੀ, ਜਿੱਦਾਂ ਸਾਡੀ ਕੁੜੀ ਆ ਮੇਰੀ ਭਤੀਜੇ ਦੀ ਏਰੀਆ 17.5 ਸਾਲ ਦੀ, ਹਾਂਜੀ, ਉਹ ਪੜ੍ਹਦੀ 12ਵੀਂ ਸਾਲ 12ਵੇਂ ਚ ਪੜ੍ਹਦੀ 12ਵੀਂ ਚ, ਹਾਂਜੀ, ਹੁਣ 4 ਕੁ ਮਹੀਨੇ ਰਹਿੰਦੇ 12ਵੀਂ ਪੂਰੀ ਹੋਣ ਚ, ਮੈਂ ਉਹਨੂੰ ਇੱਧਰ ਮੰਗਵਾਉਣਾ ਚਾਹੁੰਦੇ ਹਾਂ, ਅਸੀਂ ਆ ਸਕਦੇ ਕਿਸ ਤਰੀਕੇ ਨਾਲ? ਹਾਂਜੀ, ਉਹਦਾ ਤੁਹਾਨੂੰ ਜਵਾਬ ਮੈਂ ਇੱਦਾਂ ਆ ਵੀ ਤੁਸੀਂ ਪਹਿਲੇ ਉਹਦੀ ਜਿਹੜੀ 12ਵੀਂ ਜਿਹੜੀ ਹੈਗੀ ਉਹਦੀ ਪੂਰੀ ਕਰਵਾ ਲਓ ਤੁਸੀਂ, ਕਿਉਂਕਿ ਮੇਰਾ ਖਿਆਲ ਮੋਰਲੇ ਸਾਲ ਮਾਰਚ ਦੇ ਵਿੱਚ ਉਹਦੀ 12ਵੀਂ ਪੂਰੀ ਹੋਣੀ ਆ। ਹਾਂਜੀ ਹਾਂਜੀ, ਜਦੋਂ ਮੋਰਲੇ ਸਾਲ 12ਵੀਂ ਤੁਹਾਡੀ ਪੂਰੀ ਹੁੰਦੀ ਫਿਰ ਉਹਦਾ ਐਗਜ਼ਾਮ ਦਾ ਰਿਜ਼ਲਟ ਵੀ ਮਹੀਨੇ ਕੁ ਨੂੰ ਆਉਂਦਾ ਹੁੰਦਾ, ਮਹੀਨਾ ਡੇਢ ਮਹੀਨਾ ਲੱਗਦਾ ਹੁੰਦਾ ਕਿਉਂਕਿ ਬੋਰਡ ਦੇ ਪੇਪਰ ਹੁੰਦੇ ਆ, ਤੇ ਤੁਸੀਂ ਜਦੋਂ ਤੁਹਾਡਾ 12ਵੀਂ ਜਦੋਂ ਮੁੱਕ ਜਾਊਗੀ ਫਿਰ ਤੁਸੀਂ ਉਸ ਤੋਂ 3 ਜਾਂ 4 ਮਹੀਨੇ 5 ਮਹੀਨੇ ਪਹਿਲੇ ਵੀ ਤੁਸੀਂ ਆਪਣੀ ਤਿਆਰੀ ਸ਼ੁਰੂ ਕਰ ਸਕਦੇ ਹੈਗੇ ਹੋ। ਉਹ ਬੈਚਲਰ ਪੜ੍ਹਨ ਨੂੰ ਆ ਸਕਦੀ ਹੈਗੀ ਆ ਇੱਥੇ, ਜਿਹਨੂੰ ਅਸੀਂ ਜਿੱਦਾਂ ਬੀ ਏ ਕਹਿ ਦਿੰਦੇ ਇੰਡੀਆ ਦੇ ਵਿੱਚ, ਔਨ ਏਅਰ ਸਾਨੂੰ ਨਾ ਇਜਾਜ਼ਤ ਨਹੀਂ ਹੁੰਦੀ ਪੈਸੇ ਦੀ ਗੱਲ ਕਰਨ ਨੂੰ। ਜਿਹੜਾ ਤੁਸੀਂ ਸਵਾਲ ਪੁੱਛਿਆ ਵਕੀਲ ਸਾਹਿਬ ਨੇ ਤੁਹਾਨੂੰ ਜਵਾਬ ਦੇ ਦਿੱਤਾ। ਨਹੀਂ ਹੁਣ ਫੀਸ ਦੀ ਗੱਲ ਕਰਦੇ ਹੋ ਉਹ ਤੁਹਾਡੀ 13-14-15 ਹਜ਼ਾਰ ਯੂਨੀਵਰਸਿਟੀ ਦੀ ਫੀਸ ਹੁੰਦੀ ਹੈ, ਡਿਪੈਂਡ ਕਰਦਾ ਕਿਹੜੀ ਯੂਨੀਵਰਸਿਟੀ ਤੁਸੀਂ ਜਾਂਦੇ ਪਏ ਹੈਗੇ ਹੋ। ਇਹ ਜੇ ਤੁਹਾਡਾ ਸਵਾਲ ਫੀਸ ਦਾ ਹੈਗਾ, ਬੰਦਾ ਪਤਾ ਨਹੀਂ ਕਿਹੜੀ ਦੀ ਗੱਲ ਕਰਦੇ ਨੇ। ਭਾਅ ਜੀ ਬੈਸਟ ਹੈਗਾ ਤੁਹਾਡਾ ਟੈਲੀਫੋਨ ਨੰਬਰ ਸਾਡੇ ਪਾਸ ਹੈਗਾ, ਉਹ ਅਸੀਂ ਵਕੀਲ ਸਾਹਿਬ ਨੂੰ ਦੇ ਦਾਂਗੇ, ਤੁਸੀਂ ਖੁੱਲ ਕੇ ਨਾ ਟੀਵੀ ਤੋਂ ਬਾਹਰ ਖੁੱਲ ਕੇ ਗੱਲ ਕਰ ਲੈ, ਤੁਹਾਨੂੰ ਹਰ ਚੀਜ਼ ਦਾ ਜਵਾਬ ਦੇਣਗੇ। ਓਕੇ? ਨਹੀਂ, 1-2 ਦਿਨ ਚ ਕਰਨਗੇ ਤੁਹਾਨੂੰ, ਕਿਉਂਕਿ ਟੈਲੀਫੋਨ ਬਹੁਤ ਆ ਜਾਂਦੇ ਨੇ, ਇਕੱਲੇ ਇਕੱਲੇ ਨੂੰ ਫੋਨ ਕਰਨਾ ਹੁੰਦਾ, ਜਦੋਂ ਜਦੋਂ ਟਾਈਮ ਲੱਗਦਾ ਉਹਦੇ ਨਾਲ ਜਿੰਨਾ ਦਾ ਵੀ ਕਾਲ ਹੈ ਉਹਨਾਂ ਨੂੰ ਫੋਨ ਜ਼ਰੂਰ ਵਾਪਸ ਕਰਨਗੇ ਵਕੀਲ ਸਾਹਿਬ। ਹਾਂਜੀ, ਕੋਈ ਨਹੀਂ, ਮੈਂ ਕੋਸ਼ਿਸ਼ ਕਰੂੰਗਾ ਅੱਜ ਕਰਨ ਦੀ ਤੁਹਾਨੂੰ, ਤੁਸੀਂ ਵੇਟ ਕਰੋ ਮੇਰੇ ਕਾਲ ਦੀ। ਜਾਂ ਅੱਜ ਕੋਸ਼ਿਸ਼ ਕਰਨਗੇ, ਜਾਂ ਅੱਜ ਨਹੀਂ ਤਾਂ ਕੱਲ੍ਹ ਹੋਏਗਾ ਪੱਕਾ। ਓਕੇ ਜੀ, ਮਤਲਬ ਚੱਲ ਗਏ ਨੇ। ਥੈਂਕ ਯੂ ਵੈਰੀ ਮੱਚ ਤੁਹਾਡਾ ਪ੍ਰੋਗਰਾਮ ਦੇਖਣ ਦਾ, ਬੜਾ ਅੱਛਾ ਲੱਗਿਆ। ਭੈਣ ਨੇ ਸਾਡੀ ਨੇ ਫੋਨ ਕੀਤਾ, ਆਪਣੇ ਭਤੀਜੇ ਦਾ ਸੀ ਉਹਨਾਂ ਦਾ ਸ਼ਾਇਦ, ਹੈ ਨਾ? ਹਾਂਜੀ ਹਾਂਜੀ, ਅਤੇ ਬੜੇ ਤਰੀਕੇ ਹੈਗੇ ਨੇ, ਬਹੁਤ ਰਸਤੇ ਹੈਗੇ ਨੇ, ਅਤੇ ਅਸੀਂ ਖੁੱਲ੍ਹੇ ਖੁੱਲ੍ਹੇ ਕਈ ਦਫ਼ਾ ਤੁਹਾਨੂੰ ਦੱਸਿਆ ਟਾਈਮ ਦੀ ਪਾਬੰਦ ਕਰਕੇ ਅਸੀਂ ਖੁੱਲ੍ਹ ਕੇ ਗੱਲ ਨਹੀਂ ਕਰ ਸਕਦੇ। ਜਿਨ੍ਹਾਂ ਦੇ ਕਾਲ ਹੈਗਾ ਤੁਸੀਂ ਥੋੜ੍ਹਾ ਬਹੁਤਾ ਸਵਾਲ ਪੁੱਛੋ, ਬਾਅਦ ਵਿੱਚ ਤੁਹਾਨੂੰ ਵਕੀਲ ਸਾਹਿਬ ਤੁਹਾਨੂੰ ਅੱਜ ਜਾਂ ਕੱਲ੍ਹ ਸਮਝਾ ਸਕਦੇ ਨੇ। ਹਾਂਜੀ, ਅਸੀਂ ਗੱਲ ਕਰ ਰਹੇ ਸੀ ਉਹਦੇ ਵਾਪਸ ਕਿੱਥੇ ਕਰ ਰਹੇ ਸੀਗੇ। ਹਾਂਜੀ, ਜਿਹੜੀ ਸਟੂਡੈਂਟ ਦੀ ਅਸੀਂ ਗੱਲ ਕਰ ਰਹੇ ਸੀ, ਹਾਂਜੀ, ਉਹਦੇ ਵਿੱਚ ਜਿਹੜੇ ਵੀ ਸਟੂਡੈਂਟ ਜਿਹੜੇ ਹੈਗੇ ਆ, ਉਹ ਜੇ ਤੁਸੀਂ 6 ਮਹੀਨੇ ਦਾ ਤੁਹਾਡਾ ਕੋਰਸ ਰਹਿੰਦਾ ਹੈਗਾ ਆ, ਤੇ ਤੁਸੀਂ ਉਹਦੇ ਵਿੱਚ ਤੁਸੀਂ ਜਲਦੀ ਅਪਲਾਈ ਕਰ ਸਕਦੇ ਹੈਗੇ ਆ। 3 ਮਹੀਨੇ ਜਗ੍ਹਾ ਉਹਨਾਂ ਨੇ 6 ਮਹੀਨੇ ਰਿਕੁਆਇਰਮੈਂਟ ਕਰ ਦਿੱਤੀ ਹੈਗੀ ਆ ਵੀ ਤੁਸੀਂ 6 ਮਹੀਨੇ ਦੇ ਵਿੱਚ ਤੁਸੀਂ ਕਰ ਸਕਦੇ ਹੈਗੇ ਹੋ। ਅਤੇ ਉਹਨਾਂ ਦੇ ਇੱਕ ਹੋਰ ਵੀ ਉਹਦੇ ਵਿੱਚ ਇੱਕ ਗੱਲ ਕੱਢੀ ਹੈਗੀ ਆ ਵੀ ਪਹਿਲੇ ਜਿਹੜੀ ਸੀਗੀ ਸਟੂਡੈਂਟ ਦੀ ਜਿਹੜੀ ਟਾਈਮ ਲਿਮਿਟ ਸੀਗੀ ਪੜ੍ਹਨੇ ਦੀ, ਉਹ ਸੀ ਜਿੱਦਾਂ ਤੁਸੀਂ ਪੋਸਟ ਗ੍ਰੈਜੂਏਟ ਲੈਵਲ 'ਤੇ ਜੇ ਤੁਸੀਂ ਪੜ੍ਹਦੇ 8 ਸਾਲ ਸੀਗੀ ਮੈਕਸੀਮਮ, ਉਹਨਾਂ ਨੇ ਉਹ ਵੀ ਜਿੱਦਾਂ ਟੇਕ ਆਫ ਕਰ ਦਿੱਤੀ ਵੀ ਤੁਹਾਨੂੰ ਇਹ ਨਹੀਂ ਹੈਗਾ ਵੀ ਜੇ ਤੁਸੀਂ 8 ਸਾਲ ਤੁਹਾਨੂੰ ਹੋ ਗਏ, ਜੇ ਤੁਸੀਂ ਪੋਸਟ ਗ੍ਰੈਜੂਏਟ ਲੈਵਲ 'ਤੇ ਹੈਗੇ ਵੀ ਤੁਹਾਨੂੰ 8 ਸਾਲ ਹੋ ਗਏ ਤੁਸੀਂ ਅੱਗੇ ਪੜ੍ਹ ਨਹੀਂ ਸਕਦੇ, ਉਹ ਵੀ ਉਹਨਾਂ ਨੇ ਜਿੱਦਾਂ ਉਹ ਵੀ ਉਹਨਾਂ ਨੇ ਕਹਿਤਾ ਵੀ ਰਿਮੂਵ ਕਰ ਦਿੱਤੀ ਹੈਗੀ ਹੈ ਇਸਕਾ, ਇਹ ਵੀ ਚੀਜ਼ ਚੰਗੀ ਹੈਗੀ ਹੈ। ਅਤੇ ਇੱਦਾਂ ਦੀਆਂ ਕਾਫੀ ਉਹਨਾਂ ਨੇ ਪੋਜ਼ੀਟਿਵ ਚੇਂਜਸ ਲੈ ਕੇ ਆਉਂਦੀਆਂ ਹੈਗੀਆਂ ਮੈਂ ਸਟੂਡੈਂਟਸ ਦੇ ਵਿੱਚ, ਜਿਹੜੀਆਂ ਕਿ ਲੌਂਗ ਅਵੇਟਡ ਸੀਗੀਆਂ, ਕਾਫੀ ਪਹਿਲੇ ਸਟ੍ਰਿਕਟ ਕੀਤਾ ਹੋਇਆ ਸੀ ਸਟੂਡੈਂਟਸ ਦਾ, ਹਾਲੇ ਵੀ ਚਾਹੁੰਦੇ ਹਾਂ ਵੀ ਅਸੀਂ ਥੋੜ੍ਹੇ ਜਿਹੇ ਹੋਰ ਰਿਫੋਰਮਸ ਇਹਦੇ ਵਿੱਚ ਆਉਣ। ਅਸੀਂ ਜਿੱਦਾਂ ਮੈਂ ਚਾਹੁੰਦਾ ਤਾਂ ਚਲੋ ਅਸੀਂ ਜੇ ਥੋੜ੍ਹੇ ਜਿਹੇ, ਪਰ ਜਿਹੜੀਆਂ ਕਈ ਗੱਲਾਂ ਹੋਰ ਵੀ ਜਿਹੜੀਆਂ ਸੀਗੀਆਂ ਉਹ ਇਹਦੇ ਵਿੱਚ ਫਿਲਹਾਲ ਤਾਂ ਨਹੀਂ ਹੈਗੀਆਂ, ਪਰ ਮੇ ਬੀ ਡਾਊਨ ਦਾ ਲਾਈਨ ਕਿ ਕੋਈ ਨਾ ਕੋਈ ਹੋਰ ਚੇਂਜ, ਥੋੜ੍ਹੀ ਹੋਰ ਫਲੈਕਸੀਬਿਲਿਟੀ ਵੀ ਹੋ ਸਕਦੀ ਹੈ, ਪਰ ਫਰ ਨਾਓ ਜਿਹੜੀ ਵੀ ਉਹਨਾਂ ਨੇ ਫਲੈਕਸੀਬਿਲਿਟੀ ਕੀਤੀ ਹੈਗੀ ਉਹਨਾਂ ਨੇ ਕਾਫੀ ਫਲੈਕਸੀਬਿਲਿਟੀ ਕੀਤੀ ਹੈਗੀ ਆ। ਹੁਣ ਵਰਜ ਕਾਲ ਤੁਸੀਂ ਸਵਿਚਿੰਗ, ਜੇ ਤੁਸੀਂ ਸਵਿਚਿੰਗ ਵੀ ਜੇ ਤੁਸੀਂ ਲੈਂਦੇ ਹੈਗੇ ਹੋ, ਪਰ ਉਹਨਾਂ ਨੇ ਜਿੱਦਾਂ ਪਹਿਲੇ ਸੀਗਾ ਵੀ ਤੁਸੀਂ ਜਿਹੜਾ ਸਵਿਚਿੰਗ ਜੇ ਤੁਸੀਂ ਕਰਨੀ ਹੈਗੀ ਆ, ਜੇ ਤੁਸੀਂ ਇਨ ਕੰਟਰੀ ਹੈਗੇ ਹੋ, ਜਿੱਦਾਂ ਤੁਸੀਂ ਫੋਰ ਐਗਜ਼ਾਮਪਲ ਇੱਥੇ ਤੁਸੀਂ ਕਿਸੇ ਹੋਰ ਕੈਟੇਗਰੀ ਦੇ ਵਿੱਚ ਹੈਗੇ ਹੋ, ਤੁਹਾਡੇ ਤੋਂ ਰਿਸਟ੍ਰਿਕਸ਼ਨ ਸੀਗੀ, ਤੁਸੀਂ ਹਰ ਕੈਟੇਗਰੀ ਵਾਲਾ ਸਟੂਡੈਂਟ ਵੀਜ਼ੇ 'ਤੇ ਸਵਿਚ ਨਹੀਂ ਸੀ ਕਰ ਸਕਦਾ। ਅੱਛਾ ਅੱਛਾ ਅੱਛਾ, ਵੀ ਜੇ ਤੁਸੀਂ ਇੱਥੇ ਕੋਈ ਵੀ ਫਰਜ਼ ਕਰ ਲਓ ਵੀ ਤੁਸੀਂ ਵਰਕ ਪਰਮਿਟ 'ਤੇ ਜਾਂ ਸੀਗੇ, ਜਾਂ ਤੁਸੀਂ ਟੀਅਰ 2 ਵਾਲਾ ਜਿਹੜਾ ਜਿੱਦਾਂ ਤੁਸੀਂ ਟੀਅਰ 2 ਦੇ ਸੀਗੇ ਤੁਸੀਂ ਸਵਿਚ ਕਰ ਸਕਦੇ ਸੀਗੇ, ਪਰ ਹੋਰ ਕਈ ਕੈਟੇਗਰੀ ਜਿਹੜੀਆਂ ਸੀਗੀਆਂ ਜਿਹੜੀਆਂ ਰਿਸਟ੍ਰਿਕਟਿਡ ਸੀਗੀਆਂ, ਜਿਹਦੇ ਵਿੱਚ ਤੁਸੀਂ ਇਨ ਕੰਟਰੀ ਤੁਸੀਂ ਆਪਣੀ ਇੱਥੋਂ ਦੀ ਸਟੂਡੈਂਟ ਵੀਜ਼ਾ ਨਹੀਂ ਸੀ, ਜਾਂ ਟੀਅਰ 4 ਜਿਹਨੂੰ ਅਸੀਂ ਕਹਿੰਦੇ ਹੈਗੇ, ਤੁਸੀਂ ਉਹ ਅਪਲਾਈ ਨਹੀਂ ਸੀ ਕਰ ਸਕਦੇ, ਪਰ ਉਹਨਾਂ ਨੇ ਉਹਦੇ ਵਿੱਚ ਵੀ ਕਾਫੀ ਚੇਂਜਸ ਲੈ ਕੇ ਆਉਂਦੀਆਂ ਹੈਗੀਆਂ, ਉਹਨਾਂ ਨੇ ਕਾਫੀ ਫਲੈਕਸੀਬਿਲਿਟੀ ਲੈ ਕੇ ਆਉਂਦੀ ਹੈਗੀ ਆ ਵੀ ਤੁਸੀਂ ਹੁਣ ਜੇ ਤੁਸੀਂ ਇੱਥੇ ਹੈਗੇ ਹੋ ਕਿਸੇ ਹੋਰ ਕੈਟੇਗਰੀ ਦੇ ਵਿੱਚ ਵੀ ਜੇ ਤੁਸੀਂ ਹੈਗੇ ਹੋ, ਅਤੇ ਉਹ ਕਹਿੰਦੇ ਹੈਗੇ ਤੁਸੀਂ ਇੱਥੋਂ ਦੀ ਸਵਿਚ ਕਰ ਸਕਦੇ ਹੈਗੇ ਹੋ ਵੀ ਤੁਹਾਨੂੰ ਇਹ ਐਜ਼ ਲੌਂਗ ਐਜ਼ ਵੀ ਤੁਸੀਂ ਸਰਟਨ ਕਰਾਈਟੀਰੀਆ ਸਰਟਨ
माफ करो उन्होंने वास्ते ये रूल नहीं अप्लाई होता भी स्विच कर सकते हैं हो तो जे तुसी इत्थे डोमैसटिक वर्कर है जो प्राइवेट हाउस होल्ड भी जो तुसी काम कर सकते हैं हो तुसी ता नहीं कर सकते हैं जे तुसी सीजनल जे वर्कर जे तुसी है तुसी ता नहीं करते अदरवाइज होर कोई भी उन्होंने कोई रिस्ट्रिक्शन नहीं छड़ी है जो तुसी इत्थों स्विच नहीं कर सकते जिद्दां असीं पहलां गल कर रहे सी अगर किसी का विआह टुट जाए हाँ जी तो टेरिटरी चेंज कर सकते हैं हाँ जी हाँ जी जे ये छोटा जिहा असीं एग्जाम्पल दे सकते एग्जाम्पल दे सकते हां क्योंकि मैं हले गाइडेंस क्लीयर नहीं आई हैगी इहदे विच असीं कोई हार्ड एंड फास्ट कोई रूल नहीं असीं कोई दस सकते पर वट वी आई कैन से कि वह हैगा भी जिद्दां हुण तुसीं कोई इत्थे एंटरप्रेन्योर ते वीजे ते हैगा जे कोई जे कोई तुसी जे तुसी होर भी किसी होर एंटरप्रेन्योर डिपेंडेंट तुसी हैगे जां टीयर 5 ते तुसी हैगे हो जां टीयर 5 डिपेंडेंट ते जे तुसी हैगे इधर ही तुसी कैटेगरीज दे विच जे तुसी हैगे हो ते फिर तुसी इहदे विच इत्थों दी तुसी स्विच कर सकदे हो अदरवाइज कई कैटेगरीज इधर ही सीगे जे तुसी इत्थों स्विच नहीं अलाउड नहीं सीगा ਤੁਹਾਨੂੰ ਆਪਣੀ ਕੰਟਰੀ ਵਾਪਸ ਜਾਣਾ ਪੈਂਦਾ ਸੀਗਾ ਉੱਥੇ ਤੁਸੀਂ ਐਂਟਰ ਕਲੀਅਰੈਂਸ ਲੈ ਕੇ ਆਉਣੀ ਪੈਂਦੀ ਸੀਗੀ ਤੁਹਾਨੂੰ ਅਪਰੋਪਰੀਏਟ ਪਰ ਉਹਨਾਂ ਨੇ ਆਹ ਤਿੰਨ ਚਾਰ ਕੈਟੇਗਰੀਜ਼ ਜਿਹੜੀਆਂ ਹੈਗੀਆਂ ਉਹਨੂੰ ਬਾਰ ਕੀਤਾ ਆ ਵੀ ਤੁਸੀਂ ਆਹ ਕੈਟੇਗਰੀਜ਼ ਇੱਥੋਂ ਸਵਿਚ ਨਹੀਂ ਕਰ ਸਕਦੀਆਂ ਅਦਰਵਾਈਜ਼ ਉਹਨਾਂ ਨੇ ਕਾਫੀ ਫਲੈਕਸੀਬਿਲਟੀ ਕਰ ਦਿੱਤੀ ਹੈਗੀ ਇਹਦੇ ਵਿੱਚ ਜਿਹੜੀ ਕਿ ਵੈਰੀ ਵੈਲਕਮਿੰਗ ਅਤੇ ਬੜੀ ਪੋਜ਼ਿਟਿਵ ਚੇਂਜ ਹੈਗੀ ਹੈ ਇੱਕ ਮੈਨੂੰ ਬੜਾ ਅੱਛਾ ਲੱਗਾ ਜਿਹੜੀ ਭੈਣ ਮੋਹਿੰਦਰ ਕੌਰ ਦਾ ਫੋਨ ਆਇਆ ਸੀਗਾ ਜਿੱਦਾਂ ਤੁਸੀਂ ਉਹਨਾਂ ਨੂੰ ਸਮਝਾਇਆ ਕਿ ਉੱਦਾਂ ਦਾ ਅਗਲੇ ਸਾਲ ਤੱਕ ਵੇਟ ਕਰਨੀ ਪਏਗੀ ਹਾਂਜੀ ਪਰ ਬੜੀ ਅੱਛੀ ਗੱਲ ਹੈ ਕਿ ਤੁਸੀਂ ਪਹਿਲਾਂ ਉਹਦਾ ਸਾਰਾ ਕੁਝ ਇੰਤਜ਼ਾਮ ਕਰਦੇ ਹੋ ਤਾਂ ਕਿ ਉਹਨਾਂ ਨੂੰ ਸਾਰਾ ਪਤਾ ਲੱਗ ਜਾਏ ਕਿਸ ਰਸਤੇ ਜਾਣਾ ਹੈ ਹਾਂਜੀ ਹਾਂਜੀ ਤਦੇ ਉਹਨਾਂ ਨੇ ਜਿੱਦਾਂ ਹੁਣ ਅਸੀਂ ਗੱਲ ਕਰਦੇ ਪਏ ਸੀਗੇ ਵੀ ਜੇ ਤੁਸੀਂ ਤੁਹਾਡਾ ਕੋਰਸ ਸਟਾਰਟਡ ਵਿਦ ਇਨ 6 ਮਹੀਨੇ ਦੇ 6 ਮਹੀਨੇ ਤੱਕ ਵੀ ਤੁਸੀਂ ਅਪਲਾਈ ਕਰ ਸਕਦੇ ਹੈਗੇ ਹੋ ਮੇ ਬੀ ਇਦਾਂ ਦੇ ਤੁਸੀਂ ਆਪਣੀ ਪ੍ਰੈਪਰੇਸ਼ਨ ਸ਼ੁਰੂ ਕਰ ਸਕਦੇ ਹੈਗੇ ਐਟਲੀਸਟ ਤੁਹਾਡੇ ਕੋਲ ਟਾਈਮ ਤੁਹਾਨੂੰ ਮਿਲ ਜਾਂਦਾ ਹੈਗਾ ਬਿਲਕੁਲ ਆਪਾਂ ਪਹਿਲਾਂ ਇੱਕ ਕਾਲ ਹੋ ਲੈ ਲਈਏ ਹੈਲੋ ਜੀ ਸਤਿ ਸ਼੍ਰੀ ਅਕਾਲ ਹੈਲੋ ਹੈਲੋ ਸਤਿ ਸ਼੍ਰੀ ਅਕਾਲ ਜੀ ਭੈਣ ਜੀ ਕੌਣ ਬੋਲਦੇ ਹੋ ਕਿੱਥੋਂ ਬੋਲਦੇ ਹਾਂ ਅਸੀਂ ਸੌਥਾਲ ਤੋਂ ਬੋਲਦੇ ਹਾਂ ਹਾਂਜੀ ਤੇ ਜਿਹੜੇ ਬੱਚੇ ਦਾ ਸਟੂਡੈਂਟ ਵਿਆਹ ਕਰਾ ਕੇ ਆਉਂਦੇ ਉਹਨਾਂ ਦੇ ਕੋਈ ਚਾਂਸ ਪੱਕੇ ਹੈਗੇ ਇੱਥੇ ਆਉਣ ਦੇ ਜੀ ਦੇਖੋ ਜੀ ਇਹ ਜਿਹੜਾ ਸਵਾਲ ਹੈਗਾ ਵੀ ਇਹ ਬੜਾ ਕੰਪਲੀਕੇਟਡ ਸਵਾਲ ਹੈ ਤੁਹਾਡਾ ਵੀ ਚਾਂਸ ਤੇ ਇਦਾਂ ਆ ਵੀ ਜੇ ਤੁਸੀਂ ਪੜ੍ਹਦੇ ਹੈਗੇ ਹੋ ਇੱਥੇ ਤੁਹਾਡੀ ਤੁਸੀਂ ਪੜ੍ਹਾਈ ਪੂਰੀ ਕਰਦੇ ਹੈਗੇ ਤਾਂ ਉਹਨਾਂ ਨੇ ਪੀਐਸ ਪੋਸਟ ਸਟੱਡੀ ਵਰਕ ਪਰਮਿਟ ਸ਼ੁਰੂ ਕੀਤਾ ਹੈਗਾ ਮੁੱਢਲੇ ਸਾਲ ਤੋਂ ਜਿਹੜਾ ਕਿ ਪਹਿਲੀ ਜਨਵਰੀ 2021 ਤੋਂ ਲਾਗੂ ਹੋਣਾ ਹੈਗਾ ਆ ਜੇ ਤੁਸੀਂ ਇੱਥੇ ਆ ਕੇ ਡਿਗਰੀ ਕਰਦੇ ਹੈਗੇ ਆਪਣੀ ਪੂਰੀ ਪ੍ਰੋਪਰ ਪੜ੍ਹਾਈ ਕਰਦੇ ਹੈਗੇ ਇਹ ਨਹੀਂ ਵੀ ਤੁਸੀਂ ਇੱਥੇ ਆਏ ਹੈਗੇ ਹੋ ਮਾਫ਼ ਕਰੋ ਜੇ ਤੁਸੀਂ ਪੜ੍ਹਾਈ ਛੱਡਤੀ ਉਹਨਾਂ ਨੂੰ ਨਹੀਂ ਇਹ ਮੇਰੀ ਐਡਵਾਈਸ ਲਾਗੂ ਹੁੰਦੀ ਜਿਹਨਾਂ ਨੇ ਪੜ੍ਹਾਈ ਪੂਰੀ ਕਰਨੀ ਹੈਗੀ ਜਿਹਨਾਂ ਨੇ ਪੂਰਾ ਇੱਥੇ ਸਟੱਡੀ ਆਪਣੀ ਕੰਪਲੀਟ ਕਰਨੀ ਹੈਗੀ ਜੇ ਤੁਸੀਂ ਡਿਗਰੀ ਕਰ ਲੈਂਦੇ ਹੋ ਤਾਂ ਤੁਹਾਨੂੰ 2 ਸਾਲ ਦਾ ਵਰਕ ਪਰਮਿਟ ਦਿੰਦੇ ਹੈਗੇ ਆ ਉਹ ਤੇ ਜੇ 2 ਸਾਲ ਦਾ ਜੇ ਤੁਸੀਂ ਵਰਕ ਪਰਮਿਟ ਲੈ ਕੇ ਜੇ ਤੁਸੀਂ ਤੁਹਾਨੂੰ ਅੱਗੇ ਕੋਈ ਟੀਅਰ 2 ਦੇ ਵਿੱਚ ਤੁਸੀਂ ਸਵਿਚ ਕਰ ਸਕਦੇ ਤੁਹਾਨੂੰ ਇੱਥੇ ਕੰਪਨੀ ਕੋਈ ਸਪੌਂਸਰ ਕਰ ਦਿੰਦੀ ਹੈਗੀ ਤਾਂ ਤੁਸੀਂ 5 ਸਾਲ ਉਹਦੇ ਉੱਤੇ ਰਹਿ ਕੇ ਤੁਸੀਂ ਪੱਕੇ ਹੋ ਸਕਦੇ ਹੋ ਜੇ ਤੁਸੀਂ ਉਸ ਕੈਟਾਗਰੀ ਤੋਂ ਤੁਸੀਂ ਬਿਜ਼ਨਸ ਵੀਜ਼ੇ ਦੇ ਵਿੱਚ ਵੀ ਤੁਸੀਂ ਜਾ ਸਕਦੇ ਹੈਗੇ ਜੇ ਤੁਸੀਂ ਕੋਈ ਬਿਜ਼ਨਸ ਰਨ ਕਰਦੇ ਪਏ ਹੈਗੇ ਉਹਦੇ ਵਿੱਚ ਵੀ ਪੱਕੇ ਹੋਣ ਦਾ ਸਕੋਪ ਹੈਗਾ ਆ ਇਹ ਡਿਪੈਂਡ ਕਰੂਗਾ ਤੁਸੀਂ ਤੁਹਾਡੀ ਬੈਕਗ੍ਰਾਉਂਡ ਕੀ ਹੈਗਾ ਤੁਹਾਡਾ ਤੁਸੀਂ ਕੀ ਪੜ੍ਹਾਈ ਕੀਤੀ ਹੈਗੀ ਆ ਇਹ ਡਿਪੈਂਡ ਕਰੂਗਾ ਤੁਹਾਨੂੰ ਹਾਂਜੀ ਬਿਲਕੁਲ ਰਸਤੇ ਹੈਗੇ ਆ ਪਰ ਤੁਹਾਨੂੰ ਆਪਣੇ ਆਪ ਸ਼ੁਰੂ ਦੇ ਵਿੱਚ ਵੀ ਸਹੀ ਰਸਤੇ ਅਪਣਾਏ ਕਰਨੇ ਪੈਣੇ ਹੈਗੇ ਆਪਣੀ ਪੜ੍ਹਾਈ ਪੂਰੀ ਕਰਨੀ ਪੈਣੀ ਜਿਹੜਾ ਕਿ ਬਹੁਤ ਇੰਪੋਰਟੈਂਟ ਚੀਜ਼ ਹੈਗੀ ਡਿਗਰੀ ਪੂਰੀ ਕਰਨੀ ਪੈਣੀ ਫਿਰ ਤੁਹਾਡੇ ਰਸਤੇ ਹੈਗੇ ਅੱਗੇ ਓਕੇ ਭਾਅ ਜੀ ਥੈਂਕ ਯੂ ਤੁਹਾਡੇ ਤੁਸੀਂ ਮੈਂ ਜਿੱਦਾਂ ਪਹਿਲਾਂ ਕਿਆ ਕਿਹਾ ਤੁਹਾਨੂੰ ਵੀ ਕਹਿੰਦਾ ਸੇਮ ਚੀਜ਼ ਅਕਬਾਲਦੀਪ ਜੀ ਤੁਹਾਨੂੰ ਕਾਲ ਕਰਨਗੇ ਇੱਕ ਅੱਧੇ ਦਿਨ ਦੇ ਵਿੱਚ ਫਿਰ ਤੁਸੀਂ ਖੁੱਲ੍ਹ ਕੇ ਗੱਲ ਕਰ ਲਿਓ ਜਿਹੜਾ ਵੀ ਸਵਾਲ ਜਵਾਬ ਤੁਸੀਂ ਅੱਛੀ ਤਰ੍ਹਾਂ ਸਮਝ ਸਕਦੇ ਹੋ ਟੀਵੀ ਦੇ ਉੱਪਰ ਸਾਰਾ ਕੁਝ ਖੁੱਲ੍ਹ ਕੇ ਨਹੀਂ ਹੁੰਦਾ ਕਿਉਂਕਿ ਟਾਈਮ ਦੀ ਪਾਬੰਦੀ ਹੁੰਦੀ ਹੈ ਤਕਰੀਬਨ 7-8 ਮਿੰਟ ਰਹਿੰਦੇ ਨੇ ਹੋਰ ਕਾਫੀ ਕਾਲ ਆਵੇ ਅਤੇ ਥੈਂਕ ਯੂ ਤੁਹਾਡੀ ਕਾਲ ਕਰਨ ਦਾ ਹਾਂਜੀ ਅਕਬਾਲਦੀਪ ਜੀ ਹਾਂਜੀ ਇਹਦਾ ਫਿਰ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਬੜੀਆਂ ਮੈਟਰ ਕਰਦੀਆਂ ਹੈਗੀਆਂ ਇਹ ਜਿਹੜੀਆਂ ਚੇਂਜਿਸ ਜਿਹੜੀਆਂ ਹੈਗੀਆਂ ਬੜੀਆਂ ਪੋਜ਼ੀਟਿਵ ਚੇਂਜਿਸ ਹੈਗੀਆਂ ਵੇ ਕਾਫੀ ਫਲੈਕਸ ਜਿੱਦਾਂ ਪਹਿਲੇ ਤਾਂ ਕਾਫੀ ਜਿੱਦਾਂ ਸਟ੍ਰਿਕਟ ਸੀਗਾ ਹੁਣ ਹੌਲੀ ਹੌਲੀ ਕਰਕੇ ਜਿੱਦਾਂ ਉਹਨੂੰ ਕੂਲ ਡਾਊਨ ਕਰ ਦਿੰਦੇ ਹਾਂ ਥੋੜ੍ਹਾ ਥੋੜ੍ਹਾ ਮੇ ਬੀ ਆਹ ਚੇਂਜਿਸ ਦੇ ਵਿੱਚ ਕਾਫੀ ਪੋਜ਼ੀਟਿਵ ਚੇਂਜ ਮੇ ਬੀ ਹੋਰ 6 ਮਹੀਨੇ ਨੂੰ ਕਿਉਂਕਿ ਇਮੀਗ੍ਰੇਸ਼ਨ ਰੂਲ ਦੇ ਵਿੱਚ ਚੇਂਜਿਸ ਆਉਂਦੀਆਂ ਰਹਿੰਦੀਆਂ ਮੇ ਬੀ ਜਦੋਂ ਬ੍ਰੈਗਜ਼ਿਟ ਹੋ ਜੂਗਾ ਇੱਕ ਵਾਰੀ ਮੇ ਬੀ ਥੋੜ੍ਹੀਆਂ ਹੋਰ ਪੋਜ਼ੀਟਿਵ ਚੇਂਜਿਸ ਆ ਸਕਦੀਆਂ ਹੈਗੀਆਂ ਇੱਕ ਚੇਂਜ ਹੋਰ ਮੈਂ ਆਪਣਾ ਸਭ ਨੂੰ ਦੱਸਣਾ ਚਾਹੁੰਦਾ ਜਿਹੜੀ ਤੁਸੀਂ ਫਾਈਨੈਂਸ਼ੀਅਲ ਰਿਕੁਆਇਰਮੈਂਟ ਦੀ ਗੱਲ ਕੀਤੀ ਸੀਗੀ ਜੇ ਤੁਸੀਂ ਇੱਥੇ ਵੀ ਐਪਲੀਕੇਸ਼ਨ ਕਰਦੇ ਹੈਗੇ ਹੋ ਅਤੇ ਉਹਦੇ ਵਾਸਤੇ ਵੀ ਤੁਹਾਨੂੰ ਜੇ ਤੁਸੀਂ ਫੰਡਿੰਗ ਇੱਥੇ ਪਹਿਲੇ ਦਿਖਾਉਣੀ ਪੈਂਦੀ ਸੀਗੀ ਫੰਡਿੰਗ ਜੇ ਤੁਸੀਂ ਇੱਥੇ ਵੀ ਇੱਥੇ ਤੁਸੀਂ UK ਤੋਂ ਇਨਕਮ ਟੈਕਸ ਵੀ ਅਪਲਾਈ ਕਰਦੇ ਹੈਗੇ ਤੁਹਾਨੂੰ ਫੰਡਿੰਗ ਦਿਖਾਉਣੀ ਪੈਂਦੀ ਸੀ ਪਰ ਉਹਨਾਂ ਨੇ ਹੁਣ ਇੱਕ ਹੋਰ ਇਹਦੇ ਵਿੱਚ ਬੜੀ ਪੋਜ਼ਿਟਿਵ ਚੇਂਜ ਲੈ ਕੇ ਆਉਂਦੀ ਹੈਗੀ ਵੀ ਜੇ ਤੁਸੀਂ ਅਪਲਾਈ ਕਰਨ ਤੋਂ ਜਿੱਦਣ ਤੁਹਾਡੀ ਡੇਟ ਆਫ ਐਪਲੀਕੇਸ਼ਨ ਤਾਂ ਤੁਸੀਂ 1 ਸਾਲ ਆਲਰੇਡੀ ਇੱਥੇ ਰਹਿੰਦੇ ਪਏ ਹੈਗੇ ਹੋ ਤਾਂ ਉਹਨਾਂ ਨੇ ਇਹ ਵੀ ਕਿਹਾ ਹੈਗਾ ਵੀ ਤੁਹਾਨੂੰ ਆਪਣਾ ਫਾਈਨੈਂਸ਼ੀਅਲ ਰਿਕੁਆਇਰਮੈਂਟ ਲਾਗੂ ਨਹੀਂ ਹੁੰਦੀ ਤੁਹਾਨੂੰ ਕੁਛ ਸ਼ੋਅ ਕਰਨ ਦੀ ਲੋੜ ਨਹੀਂ ਹੈਗੀ ਤੁਸੀਂ ਸਿਰਫ ਆਪਣੀ ਯੂਨੀਵਰਸਿਟੀ ਤੋਂ ਕੈਸ਼ ਲੈ ਕੇ ਅਤੇ ਤੁਸੀਂ ਉਹ ਸਿੱਧਾ ਜਾ ਕੇ ਆਪਣਾ ਵੀਜ਼ਾ ਫਾਈਲ ਕਰ ਸਕਦੇ ਜੇ ਤੁਸੀਂ 12 ਮਹੀਨੇ ਤੋਂ ਇੱਥੇ ਰਹਿੰਦੇ ਪਏ ਹੈਗੇ ਹੋ ਜੇ 12 ਮਹੀਨੇ ਤੋਂ ਹਾਂਜੀ ਇਹ ਵੀ ਉਹਨਾਂ ਨੇ ਰੂਲਸ ਉਹਦੇ ਵਿੱਚ ਚੇਂਜਸ ਲੈ ਕੇ ਆਉਂਦੀ ਹੈਗੀ ਜਿਹੜੀ ਕਿ ਬਹੁਤ ਪੋਜ਼ਿਟਿਵ ਚੇਂਜ ਹੈਗੀ ਆ ਵੀ ਤੁਸੀਂ ਪਹਿਲੇ ਤਾਂ ਤੁਹਾਨੂੰ ਆਪਣਾ ਯੂਨੀਵਰਸਿਟੀ ਤੋਂ ਸਪੋਂਸਰ ਵੀ ਲੈਣੀ ਪੈਂਦੀ ਸੀਗੀ ਨਾਲ ਤੁਹਾਨੂੰ ਆਪਣੇ ਅਕਾਊਂਟ ਦੇ ਵਿੱਚ ਫੰਡ ਵੀ ਰੱਖਣੇ ਪੈਂਦੇ ਸੀਗੇ
पर ये हूँ पॉजिटिव हैगी है भी जो तुम को फंड पे है कभी कभी प्रॉब्लम आती है भी यू शो करिए यूनिवर्सिटी में फीस पे करिए बिल्कुल हूँ यीज पॉजिटिव हैगी है भी जो थोड़े को फंड पे है तो शो मनी की वरी करने की लड़ नहीं हैगी क्योंकि तुम अपनी यूनिवर्सिटी वालों फीस पे कर सकते तो तुम उस बगैर अपना वीजा फाइल कर सकते वीजा लग भी अभी स्टूडेंट से काफ़ी गल की मैं थोड़ा बहुत तुम जवाब दे चुके हो पर मैं फिर सैपरेटली पूछना चाहना जो यूरोपीय नैशनल है उन्होंने की हैगा उन्होंने की इफेक्ट होंगे उन्होंने हाँ जी ये भी बड़ा चढ़ा चंगा सवाल है जिहड़े यूरोपीयन नैशनल जिहड़े हैगे आ उन्होंने लिए भी सेम जिहड़े जिहड़े ते हुण इत्थे हैगे आ ओह ते चलो जे तुसी पढ़दे पे हैगे तुसी कंटिन्यू रख सकदे हैगे पर जिहड़े यूरोपीयन नैशनल अपने भैन भरा जिहड़े हैगे आ ओह इत्थे अपना पहली जिदा पहली जनवरी तो बाद 2021 तो बाद पढ़ना चाहुंदे हैगे ओह अपना 21 दे उत्तों तुहानूं भी उदां ही सिंपल उन्होंने एप्लीकेशन करनी पैनी है इन कंट्री पर ओवरऑल जे तुसी इत्थे यूरोपीयन नैशनल जे तुसी हैगे हो फिलहाल तो तुहानू लोड नहीं हैगी पर मेरी एडवाइस है भी तुसी अपनी तैयारी शुरू कर लो पहली जनवरी तो तुहानू हर एक नू इत्थे अप्लाई करना पैना हैगा बिल्कुल बिल्कुल बड़े चेंजेस आणगे किद्दां जाणगे कोई कुछ नहीं कह सकदा हाँ जी वी कैन ओनली प्रेडिक्ट किया हो सकदा हो सकदा हाँ जी सेम उन्हां नू रूल्स अप्लाई होने हैगे आ यस थोड़ी जी हैगी उन्हां नू कि हाँ चले अपने नेबरिंग कंट्रीज तो आए हैगे आ अपना जिदा पहले यूरोपीयन यूनियन की सी पहले पर ठीक है प्रेफरेंस हैगी पर तुम जो रूल्स है सेम अपलाई होने है हूँ तुम अपलाई करना पैना तुम पेपर फॉर्म भरना पैना ऑनलाइन सारा कुछ उदा ही करना पैना जो तुम कितों नॉन यू ईयू कंट्री नॉन यू कंट्री नॉन जी थोड़े जन एक हो रहा है जरा किस तरह अपलाई करते हो एनसेस्ट्री वीजा की है एनसेस्ट्री वीजा तुम उन्होंने कह सकते हैं भी जे ते कोई फर्ज कर लो ते कोई एनसेस्टर्स जिदा कह लो भी ताए चाचे सॉरी ताड़े बाबे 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 ताड़े ग्रैंड फादर एनसेस्टर्स ग्रेट ग्रेट ग्रैंडफादर ग्रेट ग्रेट ग्रैंडफादर उन्हां दा कोई कनैक्शन होवे उन्हां दा कोई नैशनैलिटी इत्थे दी जिहड़ा ब्रिटिश प्राणी उन्हां दी कोई तो कोई होवे ते जे तुसी उन्हां दी चेन दे विच होगे ते तुसी ओह एनसेस्ट्री वीजे दे विच तुसी आउंदे हैगे हो रियली दैट्स नॉट पर ओहदे ते की चे व्हाट डू यू रियली नीड टू प्रूव के मेरे उसे गए ये यह है भी तुम्हें दिखाना पैदा है फर्ज कर लो हूँ छोटा जहा मैं एग्जाम्पल ले लैंना जो कोई कोई भी इतने कोई बंदा हो सकता जी जो कि इतने अज तो कह लो भी 1920 या 30 हाँ जी अर्ली आया हो इतने पैदाइश इतने की हो बाकी उस तो बाद जाके कि होर आस्ट्रेलिया आदि की कंट्री या कोई न्यूजीलैंड या इंडिया जाके कितने भी सैटल हो गया होगी अगे चेंज जी है जो वापस नहीं आया पर अगे जो न्याणे हो चुके हैं तो जे उन्होंने जो प्रूफ है जी जे एनसैसटर्स जोड़े थे उन्होंने को नैशनैलिटी सी ब्रिटिश नैशनैलिटी सी बैक इन डेज 1930 या 40 जो भी एनसैसटर्स जोड़े है जो तुम उस कैटागरी आते हैं हो तो को प्रूफ है भी तेजे एनसैसटर्स जोड़े थे वो तुम इतने यूके ने उन्होंने को नैशनैलिटी सी तो यूके एनसैसटरी वीजे वास्ते अपलाई कर सकते हैं हो फर्ज कर लो भी हूँ कोई अपने इंडिया तो हो सकता कोई ना कोई फादर या ग्रेट ग्रैंडफादर कोई ब्रिटिश आर्मी ਦੇ ਵਿੱਚ ਹੋਵੇ ਪਹਿਲਾਂ 1940 ਬਹੁਤ ਕੰਮ ਕਰਨ ਆਏ ਸੀਗੇ ਇਹਦੇ ਵਿੱਚ ਜਦੋਂ ਸੈਕੰਡ ਵਰਲਡ ਵਾਰ ਹੋਈ ਸੀ ਜਦੋਂ ਕੰਸਟਰਕਸ਼ਨ ਦੇ ਵਿੱਚ ਬਹੁਤ ਲੋਕੀ ਕੰਮ ਕਰਨ ਆਏ ਸੀਗੇ ਆ ਕੇ ਵਾਪਸ ਨਹੀਂ ਗਏ ਜੇ ਵਾਪਸ ਨਹੀਂ ਗਏ ਜੇ ਉਹਨਾਂ ਦੇ ਇੱਥੇ ਨਿਆਣੇ ਹੋਏ ਪਰ ਉਹ ਚਲੇ ਗਏ ਵਾਪਸ ਤੇ ਜੇ ਜਿਹੜਾ ਇੱਥੇ ਉਦੋਂ ਉਸ ਟਾਈਮ ਦਾ ਜਿਹਦਾ ਇੱਥੇ ਜਨਮ ਹੋਇਆ ਹੈਗਾ ਉਹ ਆਟੋਮੈਟਿਕਲੀ ਜਿੱਦਾਂ ਇੱਥੇ ਦੀ ਬ੍ਰਿਟਿਸ਼ ਸਿਟੀਜ਼ਨਸ਼ਿਪ ਹੁੰਦੀ ਹੈ ਉਹਦੀ ਪਰ ਉਹ ਫਰਜ਼ ਕਰ ਲਓ ਵੀ ਆਪਣੀ ਕੰਟਰੀ ਜਾ ਕੇ ਇੰਡੀਆ ਜਾ ਕੇ ਰਹਿਣ ਲੱਗ ਪਏ ਪਾਕਿਸਤਾਨ ਜਾ ਕੇ ਰਹਿਣ ਲੱਗ ਪਏ ਜਾ ਕਿਸੇ ਪਰ ਇਹਦੀ ਇੱਕ ਇਹਦੀ ਹੋਰ ਵੀ ਸ਼ਰਤ ਹੈਗੀ ਹੈ ਉਹ ਕਾਮਨਵੈਲਥ ਕੰਟਰੀ 'ਚ ਗਿਆ ਹੋਣਾ ਕਾਮਨਵੈਲਥ ਸਿਟੀਜ਼ਨ ਹੋਣਾ ਚਾਹੀਦਾ ਬੰਦਾ ਕਾਮਨਵੈਲਥ ਤੋਂ ਮਤਲਬ ਕਿ ਜਿੱਥੇ ਜਿੱਥੇ ਕੁਈਨ ਦਾ ਰਾਜ ਰਿਹਾ ਹੈਗਾ ਉਹ ਅੱਛਾ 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 ਹਾਂਜੀ ਇਹ ਸਿਰਫ ਉਹਨਾਂ ਵਾਸਤੇ ਹੀ ਹੈ ਇਹ ਹਰ ਕੰਟਰੀ ਵਾਸਤੇ ਨਹੀਂ ਹੈਗਾ ਚਲੋ ਇਹਨਾਂ ਦਾ ਤਾਂ ਰਾਜ ਸਾਰੇ ਪਾਸੇ ਰਿਹਾ ਤੇ ਹਾਂਜੀ ਤੇ ਲੱਕੀਲੀ ਸਾਡੀ ਇੰਡੀਆ ਵੀ ਆਉਂਦੀ ਹੈਗੀ ਇੰਡੀਆ ਵੀ ਆਉਂਦੀ ਹੈਗੀ ਉਹਦੇ ਵਿੱਚ ਜਿਹੜੀ ਇਹਨਾਂ ਨੇ ਸਕੈਡਿਊਲ ਬਣਾਇਆ ਹੈਗਾ ਜਿਹੜੀ ਇਹਦੇ ਵਿੱਚ ਇਹਨਾਂ ਦੇ ਐਕਟ ਦੇ ਵਿੱਚ ਉਹਦੇ ਵਿੱਚ ਇੰਡੀਆ ਦਾ ਵੀ ਜ਼ਿਕਰ ਕੀਤਾ ਗਿਆ ਵੀ ਕਾਮਨਵੈਲਥ ਕੰਟਰੀ ਹੈਗੀ ਆ ਤੇ ਇਹ ਜੇ ਤੁਸੀਂ ਪਰ ਉਹਦੇ ਵਿੱਚ ਹੋਰ ਵੀ ਕਈ ਰਿਕੁਆਇਰਮੈਂਟਸ ਹੈਗੀਆਂ ਵੀ ਤੁਹਾਡੀ ਉਮਰ ਜਿਹੜੀ ਹੈਗੀ ਆ 17 ਸਾਲ ਤੋਂ ਉੱਤੇ ਹੋਣੀ ਚਾਹੀਦੀ ਹੈਗੀ ਆ ਤੇ ਤੁਹਾਡੇ ਕੋਈ ਨਾ ਕੋਈ ਆਪਣਾ ਗ੍ਰੈਂਡ ਪੇਰੈਂਟਸ ਇਹ ਜਿਹੜੇ ਤੁਹਾਡੇ ਹੈਗੇ ਇਹ ਤੁਹਾਡੇ ਹੋਣੇ ਚਾਹੀਦੇ ਹੈਗੇ ਬ੍ਰਿਟਿਸ਼ ਹੋਣੇ ਚਾਹੀਦੇ ਹੈਗੇ ਤੇ ਤੁਹਾਡੇ ਕੋਲ ਪ੍ਰੂਫ ਹੋਣਾ ਚਾਹੀਦਾ ਉਹ ਤੁਸੀਂ ਬਰਥ ਸਰਟੀਫਿਕੇਟ ਦਿਖਾ ਸਕਦੇ ਹੋ ਬੈਕ ਟੂ ਬੈਕ ਤੁਸੀਂ ਜਿੱਦਾਂ ਬਰਥ ਸਰਟੀਫਿਕੇਟ ਵੀ ਦਿਖਾ ਸਕਦੇ ਆਪਣਾ ਕਨੈਕਸ਼ਨ ਤੁਸੀਂ ਕੁਝ ਵੀ ਕਿਸੇ ਵੀ ਤਰ੍ਹਾਂ ਦਾ ਤੁਸੀਂ ਕਨੈਕਸ਼ਨ ਦਿਖਾ ਸਕਦੇ ਹੈਗੇ ਹੋ ਪਰ ਤੁਹਾਨੂੰ ਇਹ ਵੀ ਸ਼ੋਅ ਕਰਨਾ ਪੈਣਾ ਹੈਗਾ ਵੀ ਜੇ ਤੁਸੀਂ ਇੱਥੇ ਆਉਂਦੇ ਹੈਗੇ ਐਨਸੈਸਟਰੀ ਵੀਜ਼ੇ ਦੇ ਵਿੱਚ ਤੇ ਤੁਹਾਡੇ ਕੋਲ ਇੱਥੇ ਕੰਮ ਦੀ ਪਰਮਿਸ਼ਨ ਹੈਗੀ ਆ
ਤੇ ਫਿਰ ਤੁਸੀਂ ਇੱਥੇ ਕੰਮ ਦੀ ਪਰਮਿਸ਼ਨ ਤੋਂ ਇਲਾਵਾ ਤੁਸੀਂ ਇੱਥੇ ਤੁਹਾਨੂੰ ਬਿਨਾਂ ਬੈਨੀਫਿਟ ਅਪਲਾਈ ਕੀਤੇ ਤੁਸੀਂ ਇੱਥੇ ਤੁਸੀਂ ਰਹਿ ਸਕਦੇ ਹੈਗੇ ਹੋ, ਤੁਹਾਡੇ ਕੋਲ ਅਕੋਮੋਡੇਸ਼ਨ ਪ੍ਰੋਪਰ ਹੈਗੀ ਆ, ਇਹ ਚੀਜ਼ਾਂ ਤੁਹਾਨੂੰ ਸਾਰੀਆਂ ਉਹਨਾਂ ਨੂੰ ਸ਼ੋਅ ਕਰਨੀਆਂ ਪੈਂਦੀਆਂ ਹੈਗੀਆਂ ਵੀ ਤੁਸੀਂ ਐਨਸੈਸਟਰੀ ਵੀਜ਼ੇ ਵਾਸਤੇ ਅਪਲਾਈ ਕਰ ਸਕਦੇ ਹੈਗੇ ਹੋ। ਇਹਦੀ ਫੀਸ ਵੀ ਹੈਗੀ ਮੇਰਾ ਖਿਆਲ 500 ਦੇ ਆਸ ਪਾਸ, ਕੋਈ ਇਹਨਾਂ ਦੀ 500 ਦੇ ਆਸ ਪਾਸ ਇਹਦੀ ਕੋਈ ਫੀਸ ਹੈਗੀ ਆ ਜਿਹੜੀ ਕਿ ਤੁਸੀਂ ਉਹਨਾਂ ਨੂੰ ਪੇ ਕਰਕੇ ਤੁਸੀਂ ਆਪਣਾ ਪ੍ਰੂਫ ਲਾ ਕੇ ਤੁਸੀਂ ਅਪਲਾਈ ਕਰ ਸਕਦੇ ਹੈਗੇ ਹੋ। ਤੇ ਤੁਹਾਨੂੰ 5 ਸਾਲ ਦਾ ਵੀਜ਼ਾ ਪਹਿਲੇ ਗ੍ਰਾਂਟ ਕਰਦੇ ਹੈਗੇ ਆ, ਉਸ ਤੋਂ ਬਾਅਦ ਤੁਸੀਂ ਉੱਥੇ ਸਿਟੀਜ਼ਨਸ਼ਿਪ ਵਾਸਤੇ ਅਪਲਾਈ, ਪਰਮਨੈਂਟ ਵਾਸਤੇ ਅਪਲਾਈ ਕਰ ਸਕਦੇ ਹੈਗੇ, ਉਸ ਤੋਂ ਬਾਅਦ ਤੁਸੀਂ ਸਿਟੀਜ਼ਨਸ਼ਿਪ ਵਾਸਤੇ ਅਪਲਾਈ ਕਰ ਸਕਦੇ ਹੈਗੇ। ਬਲ ਜੀ, ਟਾਈਮ ਬਹੁਤ ਬਹੁਤ ਥੋੜ੍ਹਾ ਰਹਿੰਦਾ, ਮੈਂ ਇੱਕ ਦਫ਼ਾ ਚਾਹੂੰਗਾ ਕਿ ਤੁਸੀਂ ਨਾ ਥੋੜ੍ਹਾ ਜਿਹਾ ਵਾਪਸ ਇੱਕ ਕੁਐਸਚਨ ਉਤਪਾਦਨ ਤੁਸੀਂ ਥੋੜ੍ਹਾ ਜਿਹਾ ਕਰ ਦਿੱਤਾ, ਮੇਜਰ ਕੋਰਟ ਆਫ ਅਪੀਲ ਜਜਮੈਂਟ ਰੀਵਿਜ਼ਿਟ ਅਨਡਿਊਲੀ ਹਾਰਸ਼ ਜਿਹੜੀ ਹੈਗੀ ਆ, ਡਿਪੋਰਟੇਸ਼ਨ ਹੋ ਰਹੀ ਹੈਗੀ ਆ, ਤੇ ਬੇਸਿਕਲੀ ਜੇ ਤੁਸੀਂ 1 ਸਾਲ ਤੋਂ ਜ਼ਿਆਦਾ ਇੱਥੇ ਤੁਹਾਨੂੰ ਸਜ਼ਾ ਹੋਈ ਹੈਗੀ ਤੇ ਉਹ ਤੁਹਾਨੂੰ ਕਹਿੰਦੇ ਤੁਸੀਂ ਆਪਣੀ ਕੰਟਰੀ ਜਾਓ ਤੁਸੀਂ, ਪਰ ਇਹ ਵੀ ਜੇ ਤੁਹਾਡਾ ਇੱਥੇ ਕੋਈ ਨਿਆਣਾ ਹੈਗਾ ਉਹਦੇ ਵਿੱਚ ਤੁਹਾਨੂੰ ਆਪਣਾ ਕਈ ਚੀਜ਼ਾਂ ਹੁੰਦੀਆਂ ਹੈਗੀਆਂ ਜਿਹਦੇ ਵਿੱਚ ਉਹ ਕਹਿੰਦੇ ਹੈਗੇ ਵੀ ਹਾਰਸ਼ ਹੋ ਸਕਦਾ ਵੀ ਨਿਆਣੇ ਛੱਡ ਕੇ ਜਾਣਾ ਜਾਂ ਫੈਮਲੀ ਛੱਡ ਕੇ ਜਾਣਾ, ਇੱਦਾਂ ਦੀਆਂ ਗੱਲਾਂ ਉਹਦੇ ਵਿੱਚ ਕਾਫੀ ਕੰਪਲੀਕੇਸ਼ਨ ਹੈਗੀ ਇਸ ਚੀਜ਼ ਦੇ ਵਿੱਚ, ਕਾਫੀ ਕਾਫੀ ਲੰਬੀ ਚੌੜੀ ਜਜਮੈਂਟ ਜਿਹੜੀ ਹੈਗੀ ਹੈ, ਬਹੁਤ ਟੈਕਨੀਕਲ ਚੀਜ਼ ਹੈਗੀ ਹੈ ਹਰ ਕੇਸ ਤੋਂ, ਇਹ ਉਹਨਾਂ ਵਾਸਤੇ ਅਪਲਾਈ ਹੈਗੀ ਹੈ ਜਿਹੜੇ ਕਿ ਡਿਪੋਰਟੇਸ਼ਨ ਫੇਸ ਕਰ ਰਹੇ ਹੈਗੇ ਆ। ਵੀ ਜਿਹੜਾ ਫਰਜ਼ ਕਰ ਲਓ ਵੀ ਕਿਸੇ ਨੇ ਇੱਥੇ ਕੋਈ ਕ੍ਰਾਈਮ ਕਰ ਦਿੱਤਾ ਹੋਵੇ, ਉਹਨੂੰ 1 ਸਾਲ ਤੋਂ ਜ਼ਿਆਦਾ ਸਜ਼ਾ ਹੋ ਗਈ ਹੋਵੇ, ਉਹ ਆਟੋਮੈਟਿਕਲੀ ਡਿਪੋਰਟੇਸ਼ਨ। ਥੈਂਕ ਯੂ ਵੈਰੀ ਮੱਚ, ਆਪਾਂ ਬਹੁਤ ਬਹੁਤ ਦੇਖੋ ਅਸੀਂ ਮੈਂ ਹਮੇਸ਼ਾ ਕਹਿੰਦਾ ਕੋਸ਼ਿਸ਼ ਕਰੀ ਕਿ ਅੱਧੇ ਘੰਟੇ ਦੇ ਵਿੱਚ ਜਿੰਨਾ ਵੀ ਅਸੀਂ ਕੁਛ ਗੱਲਬਾਤ ਕਰ ਸਕੀਏ ਤੁਹਾਡੇ ਤੱਕ ਪਹੁੰਚਾਈਏ। ਅਤੇ ਤੁਸੀਂ ਜਦੋਂ ਵੀ ਕੋਈ ਨਾ ਕੋਈ ਸਵਾਲ ਹੁੰਦਾ ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਸਵਾਲ ਹੈ, ਪਲੀਜ਼ ਤੁਸੀਂ ਹੈਸੀਟੇਟ ਨਾ ਕਰਿਆ ਕਰੋ, ਕਾਲ ਕਰਕੇ ਪੁੱਛੋ, ਉਹਦੇ ਹੋਰ ਲੋਕਾਂ ਦੀ ਮਦਦ ਹੋ ਜਾਂਦੀ ਹੈ। ਨੈਕਸਟ ਵੀਕ ਸੇਮ ਟਾਈਮ ਸੇਮ ਪਲੇਸ ਤੋਂ ਤੁਹਾਡੇ ਨਾਲ ਮੁਲਾਕਾਤ ਹੋਏਗੀ। ਆਪਾਂ ਫਤਿਹ ਬੁਲਾਇਆ ਜੀ, ਬਿਲਕੁਲ, ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਕੀ ਫਤਿਹ।